ਸਤਿ ਸ਼੍ਰੀ ਅਕਾਲ। PNCN ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ। ਸ਼ੁਰੂਆਤ ਕਰਾਂਗੇ ਹੈਡਲਾਈਨਸ ਦੇ ਨਾਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਅੱਜ ਕੀਤੀ ਗਈ ਪ੍ਰੈਸ ਵਾਰਤਾ। ਦੱਸਾਂਗੇ ਕੀ ਦਿੱਤੀ ਜਾਣਕਾਰੀ ਤੇ ਕੀ ਕੀਤੇ ਐਲਾਨ। ਕੈਨੇਡਾ ਭਾਰਤ ਨੂੰ ਭੇਜੇਗਾ ਵਿੱਤੀ ਮਦਦ ਤਾਂ ਪ੍ਰਧਾਨ ਮੰਤਰੀ ਟਰੂਡੋ ਨੇ ਕੈਨੇਡਾ ਵਾਸੀਆਂ ਨੂੰ ਦਾਨ ਕਰਨ ਦੇ ਲਈ ਕਿਹਾ। ਕੈਨੇਡਾ ਵਿੱਚ ਐਸਟਰਾਜ਼ੈਨੇਕਾ ਦਾ ਟੀਕਾ ਲੱਗਣ ਮਗਰੋਂ ਬਲੱਡ ਕਲੌਟ ਬਣਨ ਕਰਕੇ ਪਹਿਲੀ ਮੌਤ ਦਾ ਮਾਮਲਾ ਸਾਹਮਣੇ ਆਇਆ। ਮੈਨੀਟੋਬਾ ਤੇ ਅਲਬਰਟਾ ਵਿੱਚ PNP ਦੇ ਜੋ ਕੱਢੇ ਗਏ ਨੇ ਤਾਜ਼ਾ ਡਰਾਅ, ਉਹਨਾਂ ਦੇ ਬਾਰੇ ਦੇਵਾਂਗੇ ਜਾਣਕਾਰੀ। ਦੱਸਾਂਗੇ ਕਿੰਨਿਆਂ ਦੀ ਸ਼ੁਰੂ ਹੋਈ PR ਦੇ ਵਾਸਤੇ ਪ੍ਰਕਿਰਿਆ। ਟੋਰਾਂਟੋ ਦੇ ਲਈ ਨੈਟਫਲਿਕਸ ਦਾ ਐਲਾਨ। ਦੱਸਾਂਗੇ ਟੋਰਾਂਟੋ ਦੇ ਮੇਅਰ ਨੇ ਕੀ ਦਿੱਤੀ ਜਾਣਕਾਰੀ। ਬ੍ਰਿਟਿਸ਼ ਕੋਲੰਬੀਆ ਵਪਾਰਾਂ ਦੀ ਮਦਦ ਦੇ ਲਈ $500 ਮਿਲੀਅਨ ਕਰੇਗਾ ਨਿਵੇਸ਼। ਇਸ ਸੰਬੰਧੀ ਪੇਸ਼ ਹੋਏ ਮਤੇ ਤੇ ਸਰਕਾਰ ਦੇ ਐਲਾਨ ਦੇ ਬਾਰੇ ਦੇਵਾਂਗੇ ਪੂਰੀ ਜਾਣਕਾਰੀ। ਇਸ ਨਾਲ ਹੀ ਹੁਣ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅੱਜ ਸਵੇਰੇ ਪ੍ਰੈਸ ਵਾਰਤਾ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਵੱਖੋ-ਵੱਖਰੇ ਮੁੱਦਿਆਂ ਦੇ ਉੱਤੇ ਜਾਣਕਾਰੀ ਦਿੱਤੀ ਤੇ ਖਾਸ ਤੌਰ ਦੇ ਉੱਤੇ ਇੱਕ ਨਿਵੇਸ਼ ਦੇ ਬਾਰੇ ਐਲਾਨ ਵੀ ਕੀਤਾ। ਇਸ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਭ ਤੋਂ ਪਹਿਲਾਂ ਉਹਨਾਂ ਬੱਚਿਆਂ ਦੇ ਵਾਸਤੇ ਅਫਸੋਸ ਦਾ ਪ੍ਰਗਟਾਵਾ ਕੀਤਾ ਜਿਨ੍ਹਾਂ ਦੀ COVID-19 ਦੇ ਕਰਕੇ ਹਾਲ ਹੀ ਵਿੱਚ ਜਾਨ ਗਈ ਹੈ। ਇਸ ਦੌਰਾਨ 13 ਸਾਲਾ ਐਮਿਲੀ ਦੇ ਵਾਸਤੇ ਜੋ ਬਰੈਂਪਟਨ ਤੋਂ ਜਿਸ ਦੀ ਜਾਨ ਗਈ ਹੈ ਤੇ ਇਸ ਨਾਲ ਹੀ ਬ੍ਰਿਟਿਸ਼ ਕੋਲੰਬੀਆ ਤੋਂ 2 ਸਾਲ ਦੀ ਉਮਰ ਦੇ ਕਰੀਬ ਦਾ ਇੱਕ ਬੱਚਾ COVID-19 ਦੇ ਕਰਕੇ ਉਸਨੇ ਦਮ ਤੋੜ ਦਿੱਤਾ ਸੀ। ਉਸ ਦੇ ਉੱਤੇ ਵੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ COVID-19 ਨੂੰ ਕਿਸ ਤਰ੍ਹਾਂ ਕਿੰਨਾ ਜ਼ਿਆਦਾ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਹੈ, ਇਸ ਬਾਰੇ ਕੈਨੇਡਾ ਵਾਸੀਆਂ ਨੂੰ ਕਿਹਾ। ਇਸ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਔਰਤਾਂ ਦੇ ਵਾਸਤੇ ਐਲਾਨ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਇੱਥੇ ਜਾਣਕਾਰੀ ਦਿੱਤੀ ਕਿ ਜਿਵੇਂ ਇਸ ਸਮੇਂ ਸ਼ੀ ਸੈਸ਼ਨ ਚੱਲ ਰਿਹਾ ਹੈ, ਜਿਵੇਂ ਕਿ ਜੋ ਰਿਸੈਸ਼ਨ ਹੁੰਦਾ ਉਸ ਨੂੰ ਇਸ ਸਮੇਂ ਜੋ COVID-19 ਦੇ ਕਰਕੇ ਔਰਤਾਂ ਦੇ ਉੱਤੇ ਪ੍ਰਭਾਵ ਪਿਆ, ਸ਼ੀ ਸੈਸ਼ਨ ਦਾ ਨਾਮ ਦਿੱਤਾ ਗਿਆ ਕਿ ਔਰਤਾਂ ਇਸ ਮੌਕੇ ਕਾਫੀ ਜ਼ਿਆਦਾ ਸੰਘਰਸ਼ ਕਰ ਰਹੀਆਂ ਨੇ ਤੇ ਇਸ ਦੇ ਨਾਲ ਹੀ ਹੋਰ ਔਰਤਾਂ ਨੂੰ ਅੱਗੇ ਲਿਆਉਣ ਦੇ ਵਾਸਤੇ ਵੱਖੋ-ਵੱਖਰੇ ਕਦਮ ਚੁੱਕੇ ਜਾ ਰਹੇ ਨੇ। ਤਾਂ ਕੈਨੇਡਾ ਸਰਕਾਰ ਨੇ ਆਪਣੇ ਬਜਟ ਦੇ ਵਿੱਚ ਵੀ ਇਸ ਦੇ ਵਾਸਤੇ ਵੱਖਰਾ ਇੱਕ ਹਿੱਸਾ ਰੱਖਿਆ। ਇਸ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਸੰਬੰਧੀ $147 ਮਿਲੀਅਨ ਤੱਕ ਦੇ ਨਿਵੇਸ਼ ਦਾ ਜ਼ਿਕਰ ਵੀ ਕੀਤਾ। We cannot allow anyone to get left behind. That's why a week ago we introduced our progressive feminist plan for recovery. So what does that mean for people's lives? Well, for women entrepreneurs, it means almost $147 million to help with financing, mentorship and training. ਸਿਰਫ ਇਹੀ ਨਹੀਂ, ਸਗੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹ ਵੀ ਜ਼ਿਕਰ ਕੀਤਾ ਕਿ ਜੋ ਭਾਰਤ ਵਿੱਚ ਇਸ ਸਮੇਂ ਹਾਲਾਤ ਬਣੇ ਹੋਏ ਨੇ, ਇਸ ਦੌਰਾਨ ਮਦਦ ਦੇ ਵਾਸਤੇ ਕੈਨੇਡਾ ਪੂਰੀ ਤਰ੍ਹਾਂ ਤਿਆਰ ਹੈ। ਮੈਡੀਕਲ ਸਹੂਲਤਾਂ ਦੇ ਵਾਸਤੇ ਵੀ ਤੇ ਕੈਨੇਡੀਅਨ ਰੈੱਡ ਕਰਾਸ ਦੇ ਵੱਲੋਂ $10 ਮਿਲੀਅਨ ਤੱਕ ਦੀ ਮਦਦ ਵੀ ਇੰਡੀਅਨ ਰੈੱਡ ਕਰਾਸ ਦੇ ਰਾਹੀਂ ਦਿੱਤੀ ਜਾਵੇਗੀ। ਇਸ ਦਾ ਵੀ ਜ਼ਿਕਰ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਹੋਰ ਕਿਹੜੀਆਂ ਗੱਲਾਂ ਕਹੀਆਂ ਤੁਹਾਨੂੰ ਸੁਣਾਉਂਦੇ ਹਾਂ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅੱਜ ਪ੍ਰੈਸ ਕਾਨਫਰੰਸ ਦੇ ਦੌਰਾਨ ਭਾਰਤ ਤੇ ਪਾਕਿਸਤਾਨ ਵਿੱਚ ਮੌਜੂਦਾ ਹਾਲਾਤ ਦੇ ਬਾਰੇ ਬਿਆਨ ਦਿੱਤਾ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਭਾਰਤ ਵਿੱਚ ਜੋ ਇਸ ਸਮੇਂ ਹਾਲਾਤ ਬਣੇ ਹੋਏ ਨੇ, ਜੋ ਭਾਰਤ ਵਿੱਚ COVID-19 ਦੇ ਮਾਮਲੇ ਇੰਨੀ ਵੱਡੀ ਗਿਣਤੀ 'ਚ ਸਾਹਮਣੇ ਆ ਰਹੇ ਨੇ ਤੇ ਉਸ ਦੇ ਕਰਕੇ ਮੈਡੀਕਲ ਸਪਲਾਈ ਹੈ ਜੋ ਉਸ ਦੇ ਉੱਤੇ ਪ੍ਰਭਾਵ ਪਿਆ, ਤਾਂ ਉਸ ਦੇ ਵਾਸਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਕੈਨੇਡਾ ਦੇ ਵੱਲੋਂ ਉਹ ਮਦਦ ਦੇ ਵਾਸਤੇ ਤਿਆਰ ਨੇ। ਮੈਡੀਕਲ ਸਹੂਲਤਾਂ ਤੇ ਸਪਲਾਈ ਦੇ ਵਿੱਚ ਭਾਰਤ ਨੂੰ ਇਸ ਦੇ ਲਈ ਮਦਦ ਹੈ ਜੋ ਉਹ ਦੇਣ ਦੇ ਲਈ ਤਿਆਰ ਨੇ, ਜਿਸ ਦੇ ਵਾਸਤੇ ਅਧਿਕਾਰੀਆਂ ਨੇ ਭਾਰਤ ਵਿੱਚ ਮੌਜੂਦ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਸਿਰਫ ਇਹੀ ਨਹੀਂ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਕੈਨੇਡੀਅਨ ਰੈੱਡ ਕਰਾਸ ਤੋਂ ਇੰਡੀਅਨ ਰੈੱਡ ਕਰਾਸ ਨੂੰ $10 ਮਿਲੀਅਨ ਤੱਕ ਡੋਨੇਸ਼ਨ ਦੇਣ ਦੇ ਲਈ ਵੀ ਉਹ ਤਿਆਰ ਨੇ, ਜਿਸ ਦੇ ਵਾਸਤੇ ਉਹਨਾਂ ਨੇ ਕੈਨੇਡਾ ਵਾਸੀਆਂ ਨੂੰ ਇਹ ਵੀ ਕਿਹਾ ਕਿ ਉਹ ਕੈਨੇਡਾ ਦੇ ਜੋ redcross.ca ਦੇ ਉੱਤੇ ਜਾ ਕੇ ਡੋਨੇਸ਼ਨ ਵੀ ਦੇ ਸਕਦੇ ਨੇ, ਜਿਸ ਤੋਂ ਬਾਅਦ ਐਂਬੂਲੈਂਸ ਸਰਵਿਸ ਤੇ ਇਸ ਦੇ ਨਾਲ ਹੀ ਹੋਰ ਵੀ ਜਿੰਨੀ ਵੀ ਮੈਡੀਕਲ ਸਹੂਲਤਾਂ ਨੇ ਉਸ ਦੇ ਵਿੱਚ ਮਦਦ ਦਿੱਤੀ ਜਾ ਸਕੇਗੀ। ਤਾਂ ਕੁਝ ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਵੀ ਜੋ ਮਾਮਲਿਆਂ ਦੀ ਗਿਣਤੀ ਵਧੀ ਹੈ, ਹਾਲਾਤ ਬਣੇ ਹੋਏ ਨੇ, ਉਸ ਨੂੰ ਲੈ ਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਕਿਹਾ ਗਿਆ ਕਿ ਪਾਕਿਸਤਾਨ ਦੇ ਅਧਿਕਾਰੀਆਂ ਦੇ ਨਾਲ ਅੱਜ ਕੈਨੇਡੀਅਨ ਅਧਿਕਾਰੀਆਂ ਦੇ ਵੱਲੋਂ ਗੱਲਬਾਤ ਵੀ ਕੀਤੀ ਜਾਵੇਗੀ, ਜੋ ਕਿ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਨਗੇ ਕਿ ਕੈਨੇਡਾ ਦੇ ਵੱਲੋਂ ਕੀ ਮਦਦ ਦਿੱਤੀ ਜਾ ਸਕਦੀ ਹੈ। We've all seen the heartbreaking news from hospitals in India that are unable to keep up with the number of patients. Earlier today, Minister Garneau spoke with his Indian counterpart about how Canada can best help, including through the donation of extra medical supplies. We're also ready to provide $10 million through the Canadian Red Cross to the Indian Red Cross. This will support everything from ambulance services to buying more PPE locally. If you want to donate to the emergency efforts on the ground, go to redcross.ca. I know many Canadians are also concerned about rising cases in Pakistan.
Minister Garneau will be speaking to his counterpart from Pakistan later today about the situation and what we can do to help. ਇੱਥੋਂ ਦੱਸੇ ਕਿ ਭਾਰਤ ਵਿੱਚ ਮੌਜੂਦ ਉੱਚ ਅਧਿਕਾਰੀਆਂ ਦੇ ਨਾਲ ਕੈਨੇਡੀਅਨ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਹੋ ਵੀ ਚੁੱਕੀ ਹੈ। ਇਸ ਬੈਠਕ ਦੇ ਵਿੱਚ ਜੋ ਇਸ ਸਮੇਂ ਕੋਵਿਡ-19 ਦੇ ਕਰਕੇ ਹਾਲਾਤ ਬਣੇ ਹੋਏ ਨੇ ਉਸ ਦਾ ਜ਼ਿਕਰ ਕੀਤਾ ਗਿਆ ਤੇ ਇਸ ਦੇ ਬਾਰੇ ਗੱਲਬਾਤ ਕੀਤੀ ਗਈ। ਇਸ ਨਾਲ ਹੀ ਹੁਣ ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ। ਅਗਲੀ ਖਬਰ ਹੈ ਕਿ ਕੈਨੇਡਾ ਵਿੱਚ ਪਹਿਲਾ ਉਹ ਮਾਮਲਾ ਸਾਹਮਣੇ ਆ ਚੁੱਕਿਆ ਹੈ ਜੋ ਬਲੱਡ ਕਲੌਟ ਬਣਨ ਤੋਂ ਬਾਅਦ ਇੱਕ ਮੌਤ ਵੀ ਹੋ ਗਈ ਹੈ। ਕਿਊਬੈਕ ਤੋਂ ਹੁਣ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਜਿਸ ਦੇ ਬਾਰੇ ਜਾਣਕਾਰੀ ਜਦੋਂ ਅਧਿਕਾਰੀਆਂ ਨੇ ਸਾਂਝੀ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਕਿ ਇੱਕ 54 ਸਾਲਾ ਔਰਤ ਹੈ ਜਿਸ ਦੇ ਕਿ ਐਸਟਰਾਜ਼ੈਨੇਕਾ ਦਾ ਟੀਕਾ ਲੱਗਿਆ ਸੀ, ਜਿਸ ਤੋਂ ਬਾਅਦ ਉਸਦੇ ਬਲੱਡ ਕਲੌਟ ਬਣੇ ਤੇ ਉਸਦੀ ਹਾਲਤ ਗੰਭੀਰ ਹੋ ਗਈ ਤੇ ਉਸਦੀ ਮੌਤ ਹੋ ਗਈ। ਫਿਰ ਵੀ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਐਸਟਰਾਜ਼ੈਨੇਕਾ ਦੇ ਟੀਕੇ ਲਗਾਏ ਜਾਣੇ ਜਾਰੀ ਰੱਖਣਗੇ ਕਿਉਂਕਿ ਜਿਹੜਾ ਕੋਵਿਡ-19 ਹੈ ਉਸਦੇ ਕਰਕੇ ਬਹੁਤ ਜ਼ਿਆਦਾ ਮੌਤਾਂ ਹੋ ਸਕਦੀਆਂ ਨੇ, ਪਰ ਐਸਟਰਾਜ਼ੈਨੇਕਾ ਟੀਕੇ ਦੇ ਕਰਕੇ ਜੋ ਬਲੱਡ ਕਲੌਟ ਬਣਨ ਦਾ ਮਾਮਲਾ ਹੈ ਉਹ 1 ਲੱਖ ਕੇਸਾਂ ਤੋਂ ਬਾਅਦ ਕਿਸੇ ਇੱਕ ਕੇਸ ਦੇ ਵਿੱਚ ਸਾਹਮਣੇ ਆਉਂਦਾ ਹੈ। ਇਹ ਤੁਲਨਾ ਕੀਤੀ ਗਈ ਹੈ ਤੇ ਨਾਲ ਹੀ ਮਾਹਰਾਂ ਦੇ ਵੱਲੋਂ ਇਸ ਦੇ ਬਾਰੇ ਜਾਣਕਾਰੀ ਦਿੱਤੇ ਜਾਣ ਦਾ ਦਾਅਵਾ ਕੀਤਾ ਗਿਆ ਹੈ। ਇਸ ਸਮੇਂ ਕਿਊਬੈਕ ਦੇ ਵਿੱਚ 3 ਹੋਰ ਅਜਿਹੇ ਮਾਮਲੇ ਨੇ ਜਿਸ ਦੇ ਵਿੱਚ ਬਲੱਡ ਕਲੌਟ ਬਣਨ ਦੇ ਵਿਅਕਤੀਆਂ ਦੇ ਮਾਮਲੇ ਸਾਹਮਣੇ ਆਏ ਨੇ ਜਿਸ ਦੇ ਉੱਤੇ ਜਾਂਚ ਇਸ ਸਮੇਂ ਚੱਲ ਰਹੀ ਹੈ ਤੇ ਇਸ ਦੌਰਾਨ ਅਧਿਕਾਰੀਆਂ ਦੇ ਵੱਲੋਂ ਜੇਕਰ ਕੋਈ ਹੋਰ ਅਪਡੇਟ ਦਿੱਤੀ ਜਾਂਦੀ ਹੈ ਤਾਂ ਤੁਹਾਨੂੰ ਦੱਸਾਂਗੇ। ਅਗਲੀ ਖਬਰ ਹੈ ਕਿ ਮੈਨੀਟੋਬਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਤਾਜ਼ਾ ਡਰਾਅ ਕੱਢਿਆ। ਉਸ ਡਰਾਅ ਦੇ ਵਿੱਚ ਕੀ ਰਿਹਾ ਘੱਟੋ-ਘੱਟ ਸਕੋਰ ਤੇ ਕਿੰਨਿਆਂ ਨੂੰ ਗਏ ਨੇ ਪੀਐਨਪੀ ਦੇ ਤਹਿਤ ਇਨਵੀਟੇਸ਼ਨ ਉਹ ਦੱਸਦੇ ਹਾਂ। ਮੈਨੀਟੋਬਾ ਨੇ ਤਾਜ਼ਾ ਪੀਐਨਪੀ ਡਰਾਅ ਕੱਢਿਆ ਜਿਸ ਦੇ ਵਿੱਚ 367 ਕੈਂਡੀਡੇਟਸ ਨੂੰ ਇਨਵੀਟੇਸ਼ਨ ਭੇਜੇ ਗਏ ਨੇ, ਜਿਸ ਦੇ ਵਿੱਚ ਜ਼ਿਆਦਾਤਰ ਉਹ ਵਿਅਕਤੀ ਨੇ ਜਿਹੜੇ ਪਹਿਲਾਂ ਹੀ ਸੂਬੇ ਵਿੱਚ ਕੰਮ ਕਰਦੇ ਨੇ ਉਹਨਾਂ ਦੇ ਵਾਸਤੇ ਇਨਵੀਟੇਸ਼ਨ ਨੇ। ਇਸ ਦੌਰਾਨ ਜੋ ਵੱਖੋ-ਵੱਖਰੀਆਂ ਸਟਰੀਮਸ ਨੇ ਜਿਨ੍ਹਾਂ ਦੇ ਅਧੀਨ ਇਨਵੀਟੇਸ਼ਨ ਗਏ ਨੇ ਉਸ ਦੇ ਵਿੱਚ ਪੀਐਨਪੀ ਦੇ ਅਧੀਨ ਇੰਟਰਨੈਸ਼ਨਲ ਐਜੂਕੇਸ਼ਨ ਸਟਰੀਮ ਤੇ ਸਕਿਲਡ ਵਰਕਰਸ ਓਵਰਸੀਜ਼ ਵੀ ਮੌਜੂਦ ਨੇ, ਜਿਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ 27 ਅਪ੍ਰੈਲ ਨੂੰ ਇਹ ਜੋ ਡਰਾਅ ਨਿਕਲਿਆ ਉਸ ਦੇ ਵਿੱਚ ਸਕਿਲਡ ਵਰਕਰਸ ਇਨ ਮੈਨੀਟੋਬਾ ਜਿਹੜੇ ਕਿ ਮੈਨੀਟੋਬਾ ਦੇ ਵਿੱਚ ਕੰਮ ਕਰਨ ਦਾ ਅਨੁਭਵ ਰੱਖਦੇ ਨੇ ਤੇ ਪਹਿਲਾਂ ਤੋਂ ਮੈਨੀਟੋਬਾ ਦੇ ਵਿੱਚ ਮੌਜੂਦ ਨੇ ਉਹਨਾਂ ਦੇ ਵਾਸਤੇ 301 ਇਨਵੀਟੇਸ਼ਨ ਗਏ ਨੇ ਜਿਸ ਦੇ ਵਿੱਚ ਘੱਟੋ ਘੱਟ EOI ਸਕੋਰ ਗਿਆ ਜੋ ਉਹ 440 ਗਿਆ। ਸਕਿਲਡ ਵਰਕਰਸ ਓਵਰਸੀਜ਼ ਜਿਹੜੇ ਕਿ ਬਾਹਰਲੇ ਮੁਲਕਾਂ ਦੇ ਵਿੱਚ ਨੇ ਉਸ ਦੇ ਵਿੱਚ 11 ਨੂੰ ਇਨਵੀਟੇਸ਼ਨ ਗਏ ਨੇ ਜਿਸ ਦੇ ਵਿੱਚ ਘੱਟੋ ਘੱਟ ਸਕੋਰ ਗਿਆ 721 ਤੇ ਇੰਟਰਨੈਸ਼ਨਲ ਐਜੂਕੇਸ਼ਨ ਸਟਰੀਮ ਜਿਹੜੇ ਕਿ ਇੰਟਰਨੈਸ਼ਨਲ ਸਟੂਡੈਂਟ ਨੇ ਉਹਨਾਂ ਵਿੱਚ 55 ਜਣਿਆਂ ਨੂੰ ਇਨਵੀਟੇਸ਼ਨ ਗਏ ਨੇ ਤੇ ਇਸ ਦੇ ਨਾਲ ਹੀ 34 ਇਨਵੀਟੇਸ਼ਨ ਐਕਸਪ੍ਰੈਸ ਐਂਟਰੀ ਦੇ ਕੈਂਡੀਡੇਟਸ ਦੇ ਵਾਸਤੇ ਵੀ ਗਏ ਨੇ। ਮੈਨੀਟੋਬਾ ਵਿੱਚ ਪੀਐਨਪੀ ਦੇ ਵਾਸਤੇ ਜੋ ਪੁਆਇੰਟ ਹੁੰਦੇ ਨੇ ਉਹ ਕੁੱਲ 1000 ਦੇ ਵਿੱਚੋਂ ਹੁੰਦੇ ਨੇ ਤੇ ਮੈਨੀਟੋਬਾ ਵੱਲੋਂ ਸਾਲ 2021 ਦੇ ਵਿੱਚ ਹੁਣ ਤੱਕ 2636 ਵਿਅਕਤੀਆਂ ਨੂੰ ਪੀਐਨਪੀ ਦੇ ਤਹਿਤ ਇਨਵੀਟੇਸ਼ਨ ਭੇਜੇ ਜਾ ਚੁੱਕੇ ਨੇ ਤੇ ਐਲਬਰਟਾ ਦੇ ਵੱਲੋਂ ਵੀ ਇਹ ਡਰਾਅ ਕੱਢਿਆ ਗਿਆ ਹੈ ਤੇ ਇਸ ਡਰਾਅ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ। ਐਲਬਰਟਾ ਵਿੱਚ ਜੋ ਤਾਜ਼ਾ ਡਰਾਅ ਨਿਕਲਿਆ ਸੀ ਉਹ ਅਪ੍ਰੈਲ 20 ਨੂੰ ਨਿਕਲਿਆ ਸੀ ਜਿਸ ਤਹਿਤ 200 ਤੋਂ ਜ਼ਿਆਦਾ ਵਿਅਕਤੀਆਂ ਨੂੰ ਐਕਸਪ੍ਰੈਸ ਐਂਟਰੀ ਕੈਂਡੀਡੇਟਸ ਨੇ ਜੋ ਇਨਵੀਟੇਸ਼ਨ ਗਏ ਜਿਸ ਦੇ ਵਿੱਚ ਜੋ ਘੱਟੋ ਘੱਟ ਸਕੋਰ ਹੈ ਉਹ 301 ਤੱਕ ਰਿਹਾ। ਇਸ ਤੋਂ ਪਹਿਲਾਂ ਨਿਕਲੇ ਡਰਾਅ ਦੇ ਵਿੱਚ ਘੱਟੋ ਘੱਟ ਸਕੋਰ 302 ਤੱਕ ਗਿਆ ਸੀ। ਸਾਲ 2021 ਦੇ ਵਿੱਚ ਐਲਬਰਟਾ ਦੇ ਵੱਲੋਂ ਹੁਣ ਤੱਕ 1409 ਪ੍ਰਵਾਸੀਆਂ ਨੂੰ ਇਨਵੀਟੇਸ਼ਨ ਭੇਜੇ ਜਾ ਚੁੱਕੇ ਨੇ ਪੀਐਨਪੀ ਦੇ ਤਹਿਤ। ਐਲਬਰਟਾ ਨੂੰ ਇਜਾਜ਼ਤ ਸੀ ਕਿ ਸਾਲ 2020 ਦੇ ਵਿੱਚ ਉਹ 6250 ਨੋਮੀਨੇਸ਼ਨ ਸਰਟੀਫਿਕੇਟ ਸੀ ਦੇ ਸਕਦੇ ਸੀ ਯਾਨੀ ਕਿ ਇਨਵੀਟੇਸ਼ਨ ਭੇਜ ਸਕਦੇ ਸੀ, ਜਦ ਕਿ ਸਾਲ 2020 ਵਿੱਚ ਕੋਵਿਡ-19 ਦੇ ਕਰਕੇ ਜੋ ਹਾਲਾਤ ਬਣੇ ਇਸ ਦੌਰਾਨ ਸੂਬੇ ਨੇ ਇਹ ਗਿਣਤੀ ਘੱਟ ਕਰ ਦਿੱਤੀ ਤੇ 4000 ਨੂੰ ਹੀ ਇਨਵੀਟੇਸ਼ਨ ਭੇਜੇ ਤੇ ਇਹ ਸਾਰੇ ਇਨਵੀਟੇਸ਼ਨ ਜੂਨ 2020 ਤੱਕ ਭੇਜ ਦਿੱਤੇ ਗਏ ਸਨ, ਜਿਸ ਤੋਂ ਬਾਅਦ ਕੋਈ ਵੀ ਡਰਾਅ ਪੂਰਾ ਸਾਲ ਨਹੀਂ ਕੱਢਿਆ ਗਿਆ। ਇਸ ਨਾਲ ਅਗਲੀ ਖਬਰ ਟੋਰਾਂਟੋ ਤੋਂ ਹੈ। ਟੋਰਾਂਟੋ ਦੇ ਮੇਅਰ ਦੇ ਵੱਲੋਂ ਜੋ ਅੱਜ ਖਾਸ ਜਾਣਕਾਰੀ ਦਿੱਤੀ ਗਈ ਹੈ ਉਸ ਬਾਰੇ ਤੁਹਾਨੂੰ ਦੱਸਾਂਗੇ। ਦਰਅਸਲ ਨੈਟਫਲਿਕਸ ਨੇ ਫਰਵਰੀ ਮਹੀਨੇ ਐਲਾਨ ਕੀਤਾ ਸੀ ਕਿ ਕੈਨੇਡਾ ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਜੋ ਕੈਨੇਡਾ ਦਾ ਹੈੱਡ ਆਫਿਸ ਹੈ ਉਹ ਬਣਾਇਆ ਜਾਵੇਗਾ। ਤਾਂ ਇਸ ਦੇ ਬਾਰੇ ਟੋਰਾਂਟੋ ਦੇ ਮੇਅਰ ਨੇ ਜਾਣਕਾਰੀ ਦਿੱਤੀ ਹੈ ਕਿ ਨੈਟਫਲਿਕਸ ਨੇ ਫੈਸਲਾ ਕੀਤਾ ਹੈ ਕਿ ਟੋਰਾਂਟੋ ਦੇ ਵਿੱਚ ਉਹ ਆਪਣਾ ਹੈੱਡ ਆਫਿਸ ਬਣਾਉਣਗੇ ਕੈਨੇਡਾ ਦਾ, ਜਿਸ ਨੂੰ ਲੈ ਕੇ ਉਹਨਾਂ ਨੇ ਦੱਸਿਆ ਕਿ ਜੋ ਨਿਵੇਸ਼ ਕੀਤਾ ਜਾਵੇਗਾ ਤਾਂ ਉਸ ਦੇ ਨਾਲ ਆਰਥਿਕ ਤੌਰ ਦੇ ਉੱਤੇ ਵੀ ਤੇ ਨਾਲ ਹੀ ਹੋਰ ਵੀ ਮਦਦ ਹੈ ਜੋ ਉਹ ਟੋਰਾਂਟੋ ਨੂੰ ਹੋਵੇਗੀ, ਜਿਸ ਵਾਸਤੇ ਉਹਨਾਂ ਨੇ ਨੈਟਫਲਿਕਸ ਕੰਪਨੀ ਦਾ ਧੰਨਵਾਦ ਵੀ ਕੀਤਾ। Well, good afternoon. It's a time when all good news is well received, and I just wanted to acknowledge the great news we received this morning from Netflix. In very difficult times, this is the kind of news that gives people in this city and gives the city as a whole hope. We've been working hard to make sure that Netflix's new Canadian office would end up being located in Toronto. They told us they were taking a look at a couple of Canadian cities. We respect that competition, but I said to our team that it was game on. ਹੁਣ ਰੁਖ ਅਗਲੀ ਖਬਰ ਦੇ ਵੱਲ। ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਛੋਟੇ ਵਪਾਰ ਤੇ ਹੋਰ ਮਦਦ ਦੇ ਵਾਸਤੇ ਜੋ ਐਲਾਨ ਕੀਤਾ ਹੈ, ਦਰਅਸਲ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਇੱਕ ਮਤਾ ਪੇਸ਼ ਕੀਤਾ ਹੈ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜੋ $500 ਮਿਲੀਅਨ ਦਾ
ਨਿਵੇਸ਼ ਹੈ ਉਹ ਇਸ ਚੀਜ਼ ਦੇ ਵਾਸਤੇ ਕੀਤਾ ਜਾਵੇਗਾ ਕਿ ਬ੍ਰਿਟਿਸ਼ ਕੋਲੰਬੀਆ ਵਿੱਚ ਜਿੰਨੇ ਵੀ ਜਿਹੜੇ ਵਪਾਰੀ ਨੇ, ਖਾਸ ਤੌਰ ਦੇ ਉੱਤੇ ਛੋਟੇ ਵਪਾਰ ਨੇ ਜਿਨ੍ਹਾਂ ਨੂੰ ਕੋਵਿਡ-19 ਦੇ ਦੌਰਾਨ ਕਾਫੀ ਨੁਕਸਾਨ ਪਹੁੰਚਿਆ ਹੈ, ਉਹਨਾਂ ਨੂੰ ਵਿੱਤੀ ਮਦਦ ਦਿੱਤੀ ਜਾਵੇ। Today, Minister Kaur introduced legislation to support the creation of NBC, a new strategic investment fund that will be focused on anchoring our tech sector, life sciences, green tech, and other industry innovators who are looking for capital to either scale up or to anchor here in British Columbia. We'll be representing the values that are important to British Columbians with a triple bottom line focused on people, planet, and profit. Making strategic investments to make sure that the intellectual property, the ideas that are being grown in our post-secondary institutions and in our industrial sectors can stay here. And we've looked around the world at other jurisdictions and we've tried to do our level best to manage and monitor what's happening there so that we can build a better program here in British Columbia. For those who've been paying attention, of course, you'll know that we started talking about NBC back in September when we announced our Stronger BC plan, which was focused primarily on getting through the pandemic. Today's announcement is about where do we go from here? How do we make sure that BC's innovators can use NBC to put down those roots, to help with startups, to help with scale-ups, and most importantly, to send a message to the world in multiple sectors that British Columbia is a place to come, put down roots, and to attract the talent we're going to need to meet the challenges of the 21st century. ਇਸ ਦੇ ਨਾਲ ਹੀ ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।